चक्र चिहन अर वर्ण जात अर पात निहिन जेहे रूप रंग अर रेख पेख वो कह न सकत केहे अचल मूर्त अनुभव प्रकाश अमित यकी जय कोटिंद्रेन्द्र साहे साहान गिन जय त्रिपवन महीप सुर नर असुर नेत नेत बन चरण कहत तै सर्वनाम कथय कवन कर्म नाम वर्णत सुमत अस्कृपान खंड खड़ग तुक तवर अरती सैफ सरोही सह थी यह हमारे पीर तीर तुही सची तुही तुही तवर तरवार नाम तिहारो जो जपे वै सिंध पवपार काल तुही काली तुही तुही तेरी आरती तुही निशानी जीत की आज तुही जगबीर खड़ग केत मैं शरण तिहारी आप हास रैलिहु उवारी सर्व ठौर मोह सुहाई दुष्ट दोख ते लिहु बचाई नव शिकार श्री खड़ग को करो सुहित चित लाए पूरन करो ग्रंथ हे तुम करो सहाय मुख उचरा शास्त्र खट पिंग गिरन चढ़ जाए अंध लखै बदरो सुने चौकाल कृपा कराय कहां बुद्ध प्रभ तुष हमारी पर न सके महिमा जो तिहारी हम न सकत कर सिवत तुम्हारी आप लिहो तुम कथा सुधारी हम न सकत कर सिवत तुम्हारी आप लिहो तुम कथा सुधारी वाहे गुरु साहिब जीओ रुआल चंद कोट कोट बुलाए इरतज कोट ब्रह्म बुलाए कोट कोट बनाए बिंजन भोगी है बहु पाए जतर तत्र समगर का कहूं लाग है नृपराय राज सुए कर है लगे सब धर्म को चित जाय
रूआल छंद कोट कोट भुलाए रितज। वाहिगुरु जी का खालसा, वाहिगुरु जी की फतेह। परम सत्कार योग गुरु खालसा सतसंग जी, सतगुरु गोविंद सिंह साहब महाराज जी की पवित्र बाणी की विचार चल रही है, जो महान उत्तम बाणी है, ज्ञानमयी बाणी है। जिस आप जी ने जरा सरलेख है बाणी का, ज्ञान प्रबोध भी लिख रखा है, ज्ञान स्वरूप का ज्ञान है। बाकी जो राजा महाराजा ने जग वगैरा किते, राजभाग किते, वो भी ज्ञान दे विच बख्शिया है। वो पहला ज्ञान स्वरूप वाहिगुरु का ज्ञान, हुण जिवें द्वापर दे अंत विच अखीर ते युधिष्ठिर ने अपने भरावां नाल मिल के भीमसेन अर्जुन नकुल सहदेव कृष्ण जी की सलाह नाल पहला बड़ा भारी राजसू जग किया सी। ये राजे आके हिस्सा लैण, राजे समग्रियां इकट्ठियां करके लियाउण ते कराउण, ये बेअंत में जिहड़ी कोई माया है वो भी राजसू जग विच आके देण। सो इस द्वापर दे अंत विच कलयुग दे शुरुआत तो पहला यह युधिष्ठिर ने जिस तरह जग करवाया सी, वो प्रसंग कल आपां प्रारंभ किया सी। ते गुरु कलगीधर जी ने वो इहदे विच आत्मा परमात्मा दी विचार पहला रखी, फिर विचे ही सिख ने प्रश्न कर दिते कि महाराज तेरा धर्म का दान की हुंदा है, राजनीति की हुंदी है, धर्म नीति की हुंदी है, त्याग की हुंदा है, सन्यास की हुंदा, मोह की हुंदा है। और चौहान का वर्णन भी गुरु कलगीधर जी ने जिवें धार्मिक शास्त्रां विच लिखिया है उसका लसा करदिया अपनी बाणी राही दर्शा दिता है। वो भी आपां कल प्रसंग पढ़ लिया सी। राजसू जग जिवें युधिष्ठिर ने किया सी, उसकी प्रारंभता का प्रसंग आपां पढ़ लिया सी। इहदे विच आया सी वी युधिष्ठिर ने जिहड़ा अर्जुन है उहनूं पहाड़ की तरफ भेजिया सी, भीमसेन नूं चढ़दी तरफ राजा नूं जित के अधीन करके लियाउण लई भेजिया सी, सहदेव नूं दक्खण दी तरफ ते नकुल नूं शिव दी तरफ। सारे पासे जिते विच विजय हासिल करके वापस आए सी। फिर इस तरह जिहड़ा जग वगैरा शुरू कर दिता जिहदा नां सी राजसू जग। वो केड़े केड़े उस जग दे विच बुलाए सी, वो अज प्रसंग आ रहा है। गुरु कलगीधर जी ये रुआल छंद विच सारा खुलासा कर रहे हैं। फिर राजसू जग करन वास्ते युधिष्ठिर ने एक नहीं दो नहीं करोड़ा ही करोड़ा रित च बुलाए, करोड़ा ब्रह्मा जिहड़े ने वो बुलाए।
ਉਹ ਜਿਵੇਂ ਵੀ ਪ੍ਰਸੰਗ ਆ ਰਿਹਾ ਆਪਾਂ ਰਲ ਮਿਲ ਕੇ ਸੁਣੀਏ ਜੀ। ਕੋਟ ਕੋਟ ਬੁਲਾਏ ਰਿਤਜ, ਆਮ ਜਦੋਂ ਰਾਸ਼ਟਰ ਜਗ ਸ਼ੁਰੂ ਕੀਤਾ ਜਾਂਦਾ ਹੈ ਉਹਦੇ ਵਿੱਚ 16 ਗਿਣਤੀ ਵਿੱਚ ਰਿਤਜ ਹੁੰਦੇ ਨੇ। ਜਿਹੜਾ ਹਵਨ ਕੰਡ ਹੈ ਉਹਦੇ ਵਿੱਚ ਵਿਧੀ ਅਨੁਸਾਰ ਜਿਵੇਂ ਭੇਦਾਂ ਵਿੱਚ ਵਿਧੀ ਦੱਸੀ, ਉਹ ਸੰਸਾਰ ਕਰਮ ਕਰਾਉਣ, ਉਸ ਤਰ੍ਹਾਂ ਦੱਸ ਦੱਸ ਕੇ ਹਵਨ ਜਾਂ ਕਰਾਉਣ, ਉਹਨਾਂ ਨੂੰ ਰਿਤਜ ਕਿਹਾ ਜਾਂਦਾ ਹੈ। ਉਹਨਾਂ ਵਿੱਚੋਂ ਚਾਰ ਮੁੱਖ ਹੁੰਦੇ, ਚਾਰ ਪ੍ਰਧਾਨ ਹੁੰਦੇ ਰਿਤਜ, ਬਾਕੀ ਜਿਹੜੇ ਕੋਈ 12 ਹੈ ਉਹ ਉਹਨਾਂ ਦੇ ਹੇਠਾਂ ਰਹਿ ਕੇ ਉਹਦੇ ਕਹਿਣ ਮੁਤਾਬਕ ਸਾਰਾ ਕੁਛ ਕਰਦੇ ਹੁੰਦੇ। ਫਿਰ ਉਹਨਾਂ ਰਿਤਨਾਂ ਦੀ ਅਡੋ ਅਡੀ ਨਾ ਹੈ, ਕਿਸੇ ਨੂੰ ਹੋਤਾ ਰਿਜ ਕਿਹਾ ਜਾਂਦਾ। ਰਿਗਵੇਦ ਦੀ ਵਿਧੀ ਅਨੁਸਾਰ ਜਿਹੜਾ ਕੋਈ ਉਹ ਕਰਮ ਕਰਾਉਣ ਕਰਮ ਕਰਵਾਵੇ ਉਹਨੂੰ ਹੋਤਾ ਰਿਜ ਕਿਹਾ ਜਾਂਦਾ। ਦੂਜਾ ਹੁੰਦਾ ਅਤਰਵੈ, ਜਿਵੇਂ ਯਜੁਰਵੇਦ ਵਿੱਚ ਲਿਖਿਆ ਹੋਇਆ ਉਹ ਸੰਸਾਰ ਵਿਧੀ ਪੂਰਵ ਕੋਈ ਕਰਮ ਕਰਾਵੇ ਉਹਨੂੰ ਅਤਰਵੈ ਰਿਤਜ ਕਿਹਾ ਜਾਂਦਾ ਹੈ। ਤੀਜਾ ਹੁੰਦਾ ਉਦਗਾਤਾ ਰਿਤਜ, ਜਿਵੇਂ ਸ਼ਾਮ ਵੇਦ ਵਿੱਚ ਲਿਖਿਆ ਹੋਇਆ ਹੈ ਉਦਗਾਤਾ। ਉਹ ਸੰਸਾਰ ਜਿਹੜਾ ਕੋਈ ਉਹ ਕਰਮ ਕਰਾਵੇ ਬ੍ਰਹਮਣ ਉਹਨੂੰ ਉਦਗਾਤਾ ਰਿਤਜ ਕਿਹਾ ਹੈ। ਚੌਥਾ ਹੁੰਦਾ ਬ੍ਰਹਮਾ ਰਿਤਜ, ਜਿਹੜਾ ਚਾਰੇ ਵੇਦਾਂ ਦਾ ਗਿਆਤਾ ਹੋਵੇ, ਚਾਰੇ ਵੇਦ ਪੜਿਆ ਹੋਵੇ, ਉਹਦੀ ਸਮਝ ਵਾਲਾ ਹੋਵੇ, ਤੇ ਸਾਰੇ ਜੱਗਾਂ ਦਾ ਜਿਹੜਾ ਕਰਮ ਹੈ ਆਪਣੀ ਨਜ਼ਰਸਾਨੀ ਉਹ ਕਰਾਉਂਦਾ ਹੈ, ਆਪਣੀ ਨਿਗਾਹ ਹੇਠ ਕਹਿ ਕੇ ਕਰਵਾਉਂਦਾ ਵੀ ਇਉਂ ਕਰੋ ਇਉਂ ਕਰੋ। ਵੀ ਇਸ ਤਰ੍ਹਾਂ ਜਿਹੜੇ ਕੋਈ ਚਾਰੇ ਵੇਦਾਂ ਦੇ ਗਿਆਤੇ ਹੋਣ ਤੇ ਬਾਕੀ ਰੀਤਾਂ ਨੂੰ ਕਹਿ ਕਹਿ ਕੇ ਵਿਧੀ ਪੂਰਵ ਕਰਮ ਕਰਵਾਉਣ, ਉਹਨਾਂ ਨੂੰ ਬ੍ਰਹਮਾ ਰਿਤਜ ਕਹਿੰਦੇ ਨੇ। ਉਹ ਪ੍ਰਧਾਨ ਹੁੰਦੇ ਹੈ, ਬਾਕੀ ਹੇਠਾਂ ਹੁੰਦੇ ਉਹਨਾਂ ਤੋਂ। ਇੱਥੇ ਮਹਾਰਾਜ ਦੱਸਦੇ ਵੀ ਜਦੋਂ ਯੁਧਿਸ਼ਠਿਰ ਨੇ ਰਾਜਸੂ ਜਗ ਗੁਰੂ ਕੀਤਾ ਨਾ, ਉਹਦੀ ਪ੍ਰਮਤਾ ਵਾਸਤੇ ਜਿਹੜੇ ਕੋਈ ਕਰਮ ਕਰਾਉਣ ਵਾਲੇ ਹਵਨ ਹੋਣ ਦਾ ਵਿਧੀ ਯਾਦ ਕਰਾ, ਉਹ ਇੱਕ ਨੀ ਦੋ ਨੀ ਕਹਿੰਦੇ ਕਰੋੜਾਂ ਕਰੋੜਾਂ ਜਿਹੜੇ ਰਿਤ ਜੋ ਬੁਲਾ ਲਏ ਸਦ ਲਏ ਕੋਟ ਬ੍ਰਹਮ ਬੁਲਾਏ। ਹਾਂ, ਕਰੋੜਾਂ ਜਿਹੜੇ ਬ੍ਰਹਮਾ ਰਿਤ ਜ ਬੁਲਾ ਲਏ, ਜਿਹੜੇ ਕੋਈ ਚਾਰੇ ਵੇਦਾਂ ਦੇ ਗਿਆਤੇ ਸੀ, ਤੇ ਰਾਜਸੂ ਜਗਦੀ ਜਿਹਨਾਂ ਨੂੰ ਸਾਰੀ ਵਿਧੀ ਦਾ ਪਤਾ ਸੀ, ਗਿਆਨ ਸੀ, ਸਮਝੀ, ਉਹ ਕਹਿੰਦੇ ਕਰੋਨਾ ਹੀ ਬ੍ਰਹਮਾ ਰਿਤ ਜੇ ਬੁਲਾ ਲਏ ਹਨ। ਕੋਟ ਕੋਟ ਬਨਾਏ ਬਿੰਜਨ, ਇਸ ਤਰ੍ਹਾਂ ਰਾਸ਼ਟਰ ਜਗ ਦੀ ਸ਼ੁਰੂਆਤ ਵਿੱਚ ਇੱਕ ਨੀ ਦੋ ਨੀ ਕਰੋੜਾਂ ਕਰੋੜਾਂ ਜਿਹੜੇ ਕੋਈ ਸ਼ਕਨ ਸ਼ਕਾਉਣ ਵਾਲੇ ਭੋਜਨ ਬਣਾਏ ਗਏ, ਭੋਗੀ ਹੈ ਬਹੁ ਭਾਰ, ਬਹੁਤ ਚੰਗੇ ਢੰਗ ਨਾਲ ਸੋਹਣੇ ਢੰਗ ਨਾਲ ਉਹਨਾਂ ਨੂੰ ਛਕਦੇ ਨੇ ਖਾਂਦੇ ਨੇ। ਸੋਹਣਾ ਢੰਗ ਹੈ ਵੀ ਜਿਵੇਂ ਉਹ ਸਿਆਣੇ ਬੰਦੇ ਭੋਜਨ ਛਕਦੇ ਹੁੰਦੇ ਹੈ। ਕਈ ਵਾਰੀ ਇੱਥੇ ਤੁਸੀਂ ਚੌਲ ਖਾਂਦੇ ਦੇਖੇ ਹੀ ਹੋਣੇ, ਮੂਹਰਾ ਪੂਰਾ ਬੁਰਕ ਜਿਹਾ ਭਰ ਕੇ ਨਾ ਮੂੰਹ ਭਰਿਆ ਲੈਣਾ ਦਾ, ਸਾਨੂੰ ਦੇਖ ਦੇ ਕੇ ਆਸਾ ਆਉਂਦਾ ਨਾ ਅਸੀਂ ਖਾਂਦੇ ਗਏ, ਢੰਗ ਨੀ ਨਾ ਖਾਣ ਦਾ, ਉਵੇਂ ਸਾਰਾ ਬਦਲ ਭਰ ਲੈਣਾ ਚੌਲਾਂ ਦਾ, ਜਿਵੇਂ ਪਸ਼ੂ ਡੰਗਰ ਖਾਂਦੇ ਹੁੰਦੇ ਨਾ ਬੁਰਕ ਮਾਰ।
ਵੀ ਚੰਗੇ ਤਰੀਕੇ ਨਾਲ ਛਕਦੇ ਹੈ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਭੋਜਨ ਬਣਾਏ ਹੋਏ ਆ ਉਹਨਾਂ ਨੂੰ ਬੜੇ ਪਾਏ ਬੜੇ ਚੰਗੇ ਢੰਗ ਨਾਲ ਸੋਹਣੇ ਢੰਗ ਨਾਲ ਜਿਵੇਂ ਰਿਸ਼ੀ ਮੁਸ਼ੀ ਭੋਜਨ ਖਾਂਦੇ ਸਾਧੂ ਸੰਤ ਖਾਂਦੇ ਪੜ੍ਹੇ ਲਿਖੇ ਖਾਂਦੇ ਹੁੰਦੇ ਅੱਜ ਕੱਲ੍ਹ ਤੁਹਾਨੂੰ ਪੜ੍ਹਿਆ ਲਿਖਿਆ ਦਾ ਵੀ ਹਾਲ ਹੈਗੀ ਆ ਪੈਲਸਾਂ ਚ ਦਾਖਲੇ ਹੋ ਲਓ ਤੁਸੀਂ ਪਸ਼ੂਆਂ ਨੂੰ ਇਹ ਖਾਂਦੇ ਇਸ ਤਰ੍ਹਾਂ ਕਹਿੰਦੇ ਚੰਗੇ ਢੰਗ ਨਾਲ ਜਿਵੇਂ ਤਰੀਕਾ ਹੈ ਵੀ ਚੌਂਕੜਾ ਮਾਰ ਕੇ ਸੋਹਣੇ ਆਸਣ ਤੇ ਬੈਠ ਕੇ ਸਾਵਧਾਨ ਹੋ ਕੇ ਗੱਲਾਂ ਬਾਤਾਂ ਛੱਡ ਕੇ ਵੀ ਭੋਜਨ ਵਿੱਚ ਖਿਆਲ ਦੇਣਾ ਇਹ ਚੰਗੇ ਢੰਗ ਨਾਲ ਭੋਜਨ ਖਾਣਾ ਇੱਕ ਹੈ ਵੀ ਜੱਕੜ ਮਾਰਨੇ ਹੈ ਤੇ ਮੂੰਹ ਚੋ ਪਸ਼ੂਆਂ ਨੂੰ ਪੂਰਾ ਹੀ ਭਰ ਲੈਣਾ ਬੁਰਕ ਜਾ ਉਹ ਹੈ ਖਾਣਾ ਉਹ ਚੰਗਾ ਢੰਗ ਨਹੀਂ ਕਹਿੰਦੇ ਜਿਹੜਾ ਰਾਜਸੂ ਜੱਗ ਸ਼ੁਰੂ ਕਰਨ ਲੱਗੇ ਹੈ ਕਰੋੜਾਂ ਏਕੜਾਂ ਤੇ ਚੰਗੇ ਭੋਜਨ ਬਣਾਏ ਹੈ ਚੰਗੇ ਢੰਗ ਨਾਲ ਹੀ ਉਹ ਫਿਰ ਰਲ ਮਿਲ ਕੇ ਖਾਂਦੇ ਹਨ ਭੋਗਦੇ ਛਕਦੇ ਹਨ ਤਰ ਤਤਰ ਸਮਗਰ ਕਾ ਜਿੱਥੇ ਕੋਈ ਸਮੱਗਰੀ ਸੁਣੀ ਗਈ ਹਵਨ ਦੀ ਜੱਗ ਕਰਨ ਦੀ ਤਤਰ ਕੀ ਉੱਥੇ ਤੁਸੀਂ ਉੱਥੋਂ ਹੀ ਕਹੂੰ ਲਾਗ ਹੈ ਨਿਰਪਰਾ ਕਹਿੰਦੇ ਜਿਹੜੇ ਰਾਜੇ ਲੋਕ ਹੈ ਉਹ ਇਕੱਠੀ ਕਰਕੇ ਲਿਆਉਣ ਲੱਗ ਪਏ ਹਨ ਰਾਜ ਸੂ ਕਰ ਹੈ ਲੱਗੇ ਇਸ ਤਰ੍ਹਾਂ ਜਿਹੜਾ ਰਾਜ ਸੂ ਜੱਗ ਹੈ ਉਹ ਕਰਨ ਲੱਗ ਪਏ ਹਨ ਸਭ ਧਰਮ ਕੋ ਚਿੱਤ ਚਾਹ ਸਾਰਿਆਂ ਦੇ ਜਿਸ ਵਿੱਚ ਧਰਮ ਕਰਨ ਦਾ ਬੜਾ ਚਾਹ ਉਤਸ਼ਾਹ ਚੜਿਆ ਹੋਇਆ ਰਾਜਿਆਂ ਦੇ ਵੀ ਇਹ ਚਰਿਸ਼ਟਰ ਹੈ ਇਹਦੇ ਨਾਲ ਮਿਲ ਕੇ ਆਪਾਂ ਰਾਜ ਸ਼ੁਰੂ ਕਰਨਾ ਸਾਰਿਆਂ ਨੂੰ ਪੁੰਨ ਪ੍ਰਾਪਤ ਹੋਊਗਾ ਸਾਰਿਆਂ ਦੇ ਸਾਡੇ ਭਾਗਸ਼ਾਲੀ ਭਾਗ ਬਣ ਜਾਣਗੇ ਅਸੀਂ ਮਹਾਨ ਬਣ ਜਾਵਾਂਗੇ ਸਾਰਿਆਂ ਰਾਜਿਆਂ ਦੇ ਚਿੱਤ ਵੀ ਧਰਮ ਕਰਨ ਦਾ ਵੀ ਚਾਹ ਚੜਿਆ ਹੋਇਆ ਚਾਹ ਨਾਲ ਕਰਨ ਲੱਗੇ ਹਨ ਏਕ ਏਕ ਸਵਰਨ ਕੋ ਦਿਜ ਉਹ ਜਿਹੜਾ ਬ੍ਰਹਮਾ ਰਿਤ ਜ ਹੁੰਦਾ ਨਾ ਮੁਖੀ ਬ੍ਰਹਮਣ ਰਿਤ ਜ ਹੁੰਦਾ ਹੈ ਉਹ ਫਿਰ ਰਾਜੇ ਯੁਧਿਸ਼ਠਿਰ ਨੂੰ ਕਹਿੰਦਾ ਹੈ ਇਹ ਜਿਹੜੇ ਜੱਗ ਕਰਨ ਵਾਲੇ ਹੈ ਨਾ ਰਿਤ ਜ ਵਿਧੀ ਅਨੁਸਾਰ ਕਰਮ ਕਰਾਉਣ ਵਾਲੇ ਆ ਬਾਕੀ ਮੰਤਰ ਪੜ੍ਹਨ ਵਾਲੇ ਵੱਖਰੇ ਹੁੰਦੇ ਉਹਨਾਂ ਨੂੰ ਕਹਿੰਦਾ ਵੀ ਇੱਕ ਇੱਕ ਬ੍ਰਾਹਮਣ ਨੂੰ ਏਕ ਏਕ ਸਵਰਨ ਕੋ ਦਿਜ ਏਕ ਦੀਜੈ ਭਾਰ ਕਹਿੰਦੇ ਇੱਕ ਇੱਕ ਬ੍ਰਾਹਮਣ ਨੂੰ ਇੱਕ ਇੱਕ ਸੋਨੇ ਦਾ ਭਾਰ ਦੇਈਏ ਪੰਜ ਮਣ ਕੱਚਾ ਹੁੰਦਾ ਤੇ ਢਾਈ ਮਣ ਪੱਕਾ ਸੋਨਾ ਅੱਠ ਹਜ਼ਾਰ ਜਿਹੜਾ ਤੋਲਾ ਹੋਵੇ ਉਹਨੂੰ ਇੱਕ ਭਾਰ ਕਿਹਾ ਜਾਂਦਾ ਹੈ ਅਠਾਰਾਂ ਭਾਰ ਬਨਸਪਤੀ ਜਿਵੇਂ ਲਿਖੇ ਹੈ ਵੀ ਉੱਥੇ ਵੀ ਐਸੇ ਹੀ ਹੈ ਵੀ ਦਸ ਮਣ ਕੱਚਾ ਤੇ ਪੰਜ ਮਣ ਪੱਕਾ ਤੇ ਕਿਤੇ ਇਸ ਲਿਖਿਆ ਵੀ ਪੰਜ ਮਣ ਕੱਚਾ ਤੇ ਢਾਈ ਮਣ ਪੱਕਾ ਵੀ ਢਾਈ ਮਣ ਜਿਹੜਾ ਨਾ ਸੋਨਾ ਜਿਹੜੇ ਬ੍ਰਾਹਮਣ ਕਰ ਰਹੇ ਉਹਨੂੰ ਕੱਲੇ ਕੱਲੇ ਨੂੰ ਕਹਿੰਦੇ ਢਾਈ ਮਣ ਸੋਨੇ ਦਾ ਦਾਨ ਤੂੰ ਕਰ ਏਕ ਸੌ ਗਜ ਏਕ ਸੌ ਰਥ ਇਸੇ ਤਰ੍ਹਾਂ ਇੱਕ ਸੌ ਕਹਿੰਦੇ ਜਿਹੜੇ ਹਾਥੀ ਹਨ ਇੱਕ ਸੌ ਜਿਹੜੇ ਕੋਈ ਰਸ ਹਨ ਦੋਸਰ ਤੁਖਾਰ ਦੋ ਹਜ਼ਾਰ ਜਿਹੜੇ ਘੋੜ ਹਨ ਉਹ ਇਹਨਾਂ ਨੂੰ ਦੇ ਦਾਨ ਵਿੱਚ ਸਹੰਸ ਚਤੁਰ ਸਵਰਨ ਸਿੰਘੀ ਹਾਂ ਕਹਿੰਦੇ ਇਸ ਤਰ੍ਹਾਂ ਚਾਰ ਹਜ਼ਾਰ ਜਿਹੜੀਆਂ ਗਊਆਂ ਜਿਨ੍ਹਾਂ ਦੇ ਸਿੰਘਾਂ ਤੇ ਕਹਿੰਦੇ ਸੋਨਾ ਮੜਿਆ ਹੋਵੇ ਸੋਨੇ ਜੇ ਕੁੱਕੇ ਜੇ ਬਣਾ ਕੇ ਸਿੰਘਾਂ ਵਿੱਚ ਪਾਏ ਹੁਣ ਮੜੇ ਹੋਣ ਉਹ ਚਾਰ ਚਾਰ ਹਜ਼ਾਰ ਕਹਿੰਦੇ ਜਿਹੜੀਆਂ ਸੋਨੇ ਦੀਆਂ ਸਿੰਘਾਂ ਵਾਲੀਆਂ ਗਊਆਂ ਹਨ ਉਹ ਤੂੰ ਦਾਨ ਕਰ ਮਹਿਖ ਦਾਨ ਅਪਾਰ
ਬਾਕੀ ਜਿਹੜਾ ਮੱਝਾਂ ਦਾ ਦਾਨ ਹੈ ਉੱਥੇ ਗਿਣਤੀ ਮਿਣਤੀ ਨੇ ਕਹਿੰਦੇ ਉਹ ਬੇਅੰਤੀ ਬੇਅੰਤ ਕਰ ਜਿੰਨੀਆਂ ਦੇਣ ਦੀਆਂ ਜਿੰਨਾ ਦਾਨ ਕਰਨ ਦਾ ਮੱਝਾਂ ਦਾ ਉਹ ਨਹੀਂ ਕਰਦੇ ਏਕ ਏਕ ਹੈ ਦੀਜੀਏ ਕਹਿੰਦੇ ਇਹ ਇੱਕ ਇੱਕ ਜਿਹੜਾ ਹੈ ਨਾ ਰਿਤ ਜਾਂ ਜੱਗ ਕਰਨ ਵਾਲਾ ਉਸ ਨੂੰ ਇਹ ਕੋਈ ਦੇਣਾ ਤੈ ਨੇ ਸੁਨ ਰਾਜ ਰਾਜ ਅਵਤਾਰ ਵੇ ਰਾਜਿਆਂ ਦੇ ਰਾਜੇ ਅਵਤਾਰ ਵਰਗੇ ਯੁਧਿਸ਼ਠਿਰ ਤੂੰ ਇਹ ਸੁਣ ਲੈ ਸਵਰਨ ਦਾਨ ਸੋ ਰੁਕਨ ਦਾਨ ਬਾਕੀ ਜਿਹੜਾ ਕੋਈ ਮੰਗਤੇ ਲੋਕ ਹੈ ਉਹਨਾਂ ਨੂੰ ਸੋਨੇ ਦਾ ਦਾਨ ਚਾਂਦੀ ਦਾ ਦਾਨ ਸੋ ਤਾਂਬਰ ਦਾਨ ਅਨੰਤ ਹੋਰ ਤਾਂਬੇ ਦਾ ਦਾਨ ਵੀ ਬੇਅੰਤ ਬੇਅੰਤ ਦੇਣਾ ਕਰ ਅੰਨ ਦਾਨ ਅਨੰਤ ਦੀਜਤ ਇਸੇ ਤਰ੍ਹਾਂ ਅੰਨ ਦਾ ਦਾਨ ਵੀ ਬੇਅੰਤ ਬੇਅੰਤ ਉਹਨਾਂ ਨੂੰ ਦੇਣਾ ਕਰ ਦੇਖ ਦੀਨ ਦੁਰੰਤ ਦੇਖ ਕੇ ਕਹਿੰਦੇ ਬੇਅੰਤ ਬੇਅੰਤ ਜਿਹੜੇ ਗਰੀਬ ਲੋਕ ਹੈ ਬਹੁਤੇ ਗਰੀਬਾਂ ਨੂੰ ਦੇ ਦੇ ਵਸਤਰ ਦਾਨ ਪਟੰਬਰ ਦਾਨ ਹੋਰ ਜਿਹੜੇ ਕੋਈ ਵਸਤਰ ਦਾਨ ਹੈ ਅਸੂਤੀ ਕੱਪੜੇ ਉਹਨਾਂ ਦਾ ਦਾਨ ਪਟੰਬਰ ਪਾਟਨ ਰੇਸ਼ਮ ਦਾ ਹੁੰਦਾ ਰੇਸ਼ਮੇ ਦੇ ਵਸਤਰ ਰੇਸ਼ਮੀ ਕੱਪੜੇ ਉਹਨਾਂ ਦਾ ਰੇਸ਼ਮੀ ਵਸਤਰਾਂ ਦਾ ਦਾਨ ਸੋ ਸ਼ਸਤਰ ਦਾਨ ਦਿਦੰਤ ਸੋ ਸ਼ਸਤਰ ਦਾਨ ਦਿਜੰਤ ਕਹਿੰਦੇ ਸ਼ਸਤਰਾਂ ਦਾ ਦਾਨ ਵੀ ਤੂੰ ਵੀ ਦੇਣਾ ਕਰ ਗਰੀਬਾਂ ਨੂੰ ਧੂਪ ਭਿਜਕ ਹੋਏ ਗਏ ਹਾਂ ਕਹਿੰਦੇ ਜਦੋਂ ਕਹਿਣ ਅਨੁਸਾਰ ਫਿਰ ਗਰੀਬਾਂ ਨੂੰ ਕਹਿੰਦੇ ਯੁਧਿਸ਼ਠਿਰ ਨੇ ਦਾਨ ਦਿੱਤਾ ਸੋਨੇ ਦਾ ਵੀ ਦਾਨ ਚਾਂਦੀ ਦਾ ਵੀ ਤਾਂਬੇ ਦਾ ਵੀ ਅੰਨ ਦਾ ਵੀ ਵਸਤਰਾਂ ਦਾ ਰੇਸ਼ਮੀ ਕੱਪੜਿਆਂ ਦਾ ਵੀ ਜਿਹੜੇ ਮੰਗਤੇ ਲੋਕ ਹੈ ਉਹ ਦਾਨ ਲੈ ਕੇ ਤਾਂ ਭੂਪ ਹੀ ਹੋ ਗਏ ਸਾਰੇ ਰਾਜੇ ਹੀ ਬਣ ਗਏ ਹਨ ਸਭ ਦੇਸ਼ ਦੇਸ਼ ਦੁਰੰਤ ਸਾਰੇ ਦੇਸਾਂ ਦੇਸਾਂ ਦੇ ਬੇਅੰਤ ਜਿਹੜੇ ਪੰਗਤ ਬਹੁਤੇ ਭਿੱਖ ਸਨ ਔਰ ਬਹੁਤੇ ਰਾਜੇ ਬਣ ਗਏ ਹਨ ਚਤਰ ਕੋਸ ਬਨਾਏ ਕੁੰਡਕ ਫਿਰ ਦੁਮਬਾਲ ਕਹਿੰਦੇ ਇੰਨਾ ਦਾਨ ਕਰਕੇ ਗਰੀਬਾਂ ਨੂੰ ਤੇ ਰਿਸ਼ਤਾਂ ਨੂੰ ਦੇ ਕੇ ਫਿਰ ਜਿਹੜਾ ਰਾਜਸੂ ਜੱਗ ਹੈ ਉਹ ਸ਼ੁਰੂ ਕੀਤਾ ਗਿਆ ਉਹਦੀ ਸ਼ੁਰੂਆਤ ਵਿੱਚ ਜਿਹੜਾ ਹਵਨ ਕੁੰਡ ਹੈ ਜਿਹਦੇ ਵਿੱਚ ਹਵਨ ਪੈਣਾ ਹੈ ਸਾਰੀ ਸਮੱਗਰੀ ਪਾਈ ਜਾਣੀ ਹੈ ਉਹ ਕਹਿੰਦੇ ਚਾਰ ਕੋਹਾਂ ਤੱਕ ਉਹ ਘੇਰੇਦਾਰ ਬਣਾਇਆ ਜਾ ਗਿਆ ਹੈ ਹਵਨ ਕੁੰਡ ਸਹਸਰ ਲਾਏ ਪਰਨਾਰ ਫਿਰ ਉਹਨੂੰ ਹਜ਼ਾਰਾਂ ਕਹਿੰਦੇ ਪਰਨਾਲੇ ਲਾ ਦਿੱਤੇ ਇੱਧਰੋਂ ਵੀ ਪਰਨਾਲੇ ਰਾਹੀਂ ਘਿਓ ਦੇ ਕੁੰਡ ਵਿੱਚ ਡਿੱਗੇ ਦੂਜੇ ਪਾਸੇ ਤੋਂ ਵੀ ਹਜ਼ਾਰਾਂ ਕਹਿੰਦੇ ਉਹ ਪਰਨਾਲੇ ਨੂੰ ਲਾਏ ਹਨ ਸਹਸਰ ਹੋਮ ਕਰੈ ਲੱਗੇ ਦਿਜ ਜਿਹੜੇ ਬ੍ਰਾਹਮਣ ਹੈ ਹਜ਼ਾਰਾਂ ਹੀ ਕਹਿੰਦੇ ਫਿਰ ਉਹ ਜਿਹੜਾ ਹਵਨ ਕੁੰਡ ਹੈ ਉਹਦੇ ਵਿੱਚ ਹਵਨ ਪਾਉਣ ਲੱਗ ਪਏ ਹਨ ਵੇਦ ਵਿਆਸ ਅਵਤਾਰ ਇਹੋ ਜਿਹੇ ਬ੍ਰਾਹਮਣ ਹੈ ਜਿਹਨੇ ਜਿਹੜੇ ਵੇਦ ਵਿਆਸ ਦੇ ਮਾਨੋ ਅਵਤਾਰ ਹਨ ਜਿਵੇਂ ਵੇਦ ਵਿਆਸ ਜੀ ਸੀ ਇਹੋ ਜਿਹੇ ਸਿਆਣੇ ਉਹ ਬ੍ਰਾਹਮਣ ਸਨ ਹਸਤ ਸੁੰਡ ਪਰਮਾਨ ਕ੍ਰਿਤ ਕੀ ਹਾਂ ਬਾਕੀ ਜਿਹੜੀ ਸਮੱਗਰੀ ਇਹਨਾਂ ਪ੍ਰਣਾਲਿਆਂ ਨਾਲ ਪੈਂਦੀ ਸੀ ਕਿਉਂਕਿ ਅੱਗ ਦੇ ਨੇੜੇ ਤਾਂ ਹੁਣ ਜਾਇਆ ਨੀ ਜਾਂਦਾ ਚਾਰ ਸੌ ਕੋਹਾਂ ਤੱਕ ਉਹ ਏਡਾ ਵੱਡਾ ਕੁੰਡ ਬਣਾਇਆ ਉਹਦੇ ਵਿੱਚ ਫਿਰ ਅੱਗ ਬਾਲੀ ਹੋਈ ਹੈ ਤੇ ਉਹ ਫਿਰ ਪ੍ਰਣਾਲਿਆਂ ਰਾਹੀਂ ਇਹਦੇ ਵਿੱਚ ਸਾਰਾ ਸਮੱਗਰੀ ਜਾਣੀ ਹੈ ਕਹਿੰਦੇ ਹਾਥੀ ਦਾ ਜਿਵੇਂ ਸੁੰਡ ਹੁੰਦਾ ਉਹਦੇ ਅੰਦਾਜ਼ੇ ਦੀ ਹਾਥੀ ਦੇ ਸੁੰਡ ਵਰਗੀ ਘਿਓ ਦੀ ਜਿਹੜੀ ਕੋਈ ਧਾਰ ਹੈ ਉਹ ਕਹਿੰਦੇ ਬੇਅੰਤ ਬੇਅੰਤ ਨੇ ਰਾਤ ਪੈਂਦੀ ਰਹਿੰਦੀ ਉਸ ਵਿੱਚ ਪਰਤ ਧਾਰ ਅਪਾਰ ਵਿਆਰਤ ਹੋਤ ਭਸਮ ਅਨੇਕ ਬਿੰਜਨ ਹੋਰ ਜਿਹੜੇ ਅਨੇਕਾਂ ਤਰ੍ਹਾਂ ਦੇ ਮੇਵੇ ਹਨ ਆ ਸੌਗੀ ਪਿਸਤਾ ਬਦਾਮ ਕਾਜੂ ਕੁਰੂ ਰੇਸ ਕਿਉਂਕਿ ਜਿਹੜੇ ਮੇਵੇ ਜਿਨ੍ਹਾਂ ਵਿੱਚ ਪਾਏ ਜਾਣ ਉਹਨਾਂ ਨੂੰ ਬਿੰਜਨ ਕਹਿੰਦੇ ਮੇਵਿਆਂ ਵਾਲੇ ਭੋਜਨ ਇੱਥੇ ਇਸ ਕਰਕੇ
ਜੋ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਿੰਜਰ ਕੀਏ ਮੇਵੇ ਜਿਹੇ ਹਨ ਉਹ ਪਾਏ ਜਾਂਦੇ ਆ ਤੇ ਸਹੁਰੇ ਵਿੱਚ ਭਸਮ ਹੋਈ ਜਾਂਦੇ ਆ ਲਪਟ ਝਪਟ ਕਰਾਲ ਜਿਵੇਂ ਉਹਦੇ ਵਿੱਚ ਉਹ ਅੱਗ ਵਿੱਚ ਹਵਨ ਗੁੰਡ ਪੇ ਸੁੱਟਦੇ ਆ ਤੇ ਅੱਗ ਦੀਆਂ ਜਿਹੜੀਆਂ ਲਾਟਾਂ ਭਿਆਨਕ ਉੱਠਦੀਆਂ ਤੇ ਬੜੀਆਂ ਝਪਟਾਂ ਮਾਰਦੀਆਂ ਹਨ ਮ੍ਰਿਤਕਾ ਸਭ ਤੀਰਥ ਕੀ ਹਾਂ ਫੇਰ ਕਿਹਾ ਵੀ ਸਾਰੇ ਤੀਰਥਾਂ ਦੀ ਮਿੱਟੀ ਵੀ ਇਕੱਠੀ ਕਰਕੇ ਲਿਆਓ ਸਭ ਤੀਰਥ ਕੋ ਲੈ ਬਾਰ ਇੰਨੇ ਦੁਨੀਆਂ ਭਰ ਦੇ ਤੀਰਥ ਹੈ 999 ਨਦੀ ਕੇ ਹੈ ਇਸ ਤਰ੍ਹਾਂ ਇੱਕ ਇੱਕ ਮੁੱਖ ਤੀਰਥ ਹੋਵੇ ਤੇ 999 ਤੀਰਥ ਬਣ ਗਏ ਇਹ ਤਾਂ ਜ਼ਿਆਦੇ ਕਹਿੰਦੇ ਸਾਰੇ ਤੀਰਥਾਂ ਦਾ ਪਾਣੀ ਲੈ ਕੇ ਆਓ ਸਾਰੇ ਤੀਰਥਾਂ ਦੀ ਮਿੱਟੀ ਲਿਆਓ ਕਾਸ਼ਟ ਕਾ ਸਭ ਦੇਸ਼ ਕੀ ਫਿਰ ਸਾਰੇ ਇਲਾਕਿਆਂ ਦੀਆਂ ਜਿਹੜੀਆਂ ਲੱਕੜੀਆਂ ਉਹ ਇਕੱਠੀਆਂ ਕਰਕੇ ਲਿਆਈਏ ਸਭ ਦੇਸ਼ ਕੀ ਜੋ ਨਾਰ ਸਾਰੇ ਦੇਸ਼ਾਂ ਦੇ ਜਿਹੜੇ ਜੋ ਨਾਰ ਕੀ ਜਿਹੜੇ ਫਲ ਫੁਲ ਹਨ ਅੰਨ ਹਨ ਮੇਵੇ ਹਨ ਉਹ ਲਿਆਓ ਜਾਂ ਇਸੇ ਤਰ੍ਹਾਂ ਨਾਰ ਦਾ ਅਰਥ ਅੱਗ ਵੀ ਹੁੰਦਾ ਸਾਰੇ ਇਲਾਕਿਆਂ ਦੀ ਜਿਹੜੀ ਅੱਗ ਹੈ ਉਹ ਲਿਆਉਣਾ ਕਰੀਏ ਪਰ ਮੁੱਖ ਅਰਥ ਸਾਰੇ ਦੇਸ਼ਾਂ ਦੇ ਜਿਉਣ ਵਾਲੇ ਸ਼ਕਲ ਵਾਲੇ ਜਿਹੜੇ ਫਲ ਫਰੂਟ ਹੈ ਮੇਵੇ ਵਗੈਰਾ ਹਨ ਉਹ ਲਿਆਉਣਾ ਕਰੀਏ ਹਾਂ ਜਿਉਣ ਨਾਲ ਇਕੱਠਾ ਇਹਨੇ ਵੱਖਰਾ ਕੀਤਾ ਨਾਰ ਦਾ ਅੱਗ ਕੀਤਾ ਜਿਉਣਾਰ ਇਕੱਠਾ ਭਾਂਤ ਭਾਂਤ ਜਿਉਣ ਵਾਲੇ ਛਕਣ ਵਾਲੇ ਫਲ ਫਰੂਟ ਮੇਵੇ ਭਾਂਤ ਭਾਂਤਨ ਕੇ ਮਹਾਰਸ ਕਹਿੰਦੇ ਇਸ ਤਰ੍ਹਾਂ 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 ਦੇ ਮਹਾਰਸ ਵਾਲੇ ਜਿਹੜੇ ਫਲ ਫਰੂਟ ਹੈ ਹੋਮੀਆਂ ਤੇ ਮਾਹੇ ਇਹ ਜਿਹੜਾ ਹਵਨ ਕੁੰਡ ਹੈ ਇਹਦੇ ਵਿੱਚ ਕਹਿੰਦੇ ਉਹਨਾਂ ਨੂੰ ਹਵਨ ਕਰੀਏ ਇਹਦੇ ਵਿੱਚ ਉਹਨਾਂ ਨੂੰ ਭਸਮ ਕਰੀਏ ਦੇਖ ਚੱਕਰਤ ਰਹੇ ਦਿਜੰਬਰ ਉਹ ਕਹਿੰਦੇ ਹਵਨ ਹੋਣ ਲੱਗ ਪਿਆ ਦੇਖ ਦੇਖ ਕੇ ਜਿਹੜੇ ਕੋਈ ਦਿਜ ਅੰਬਰ ਹੈ ਸ੍ਰੇਸ਼ਟ ਬ੍ਰਹਮਣ ਹੈ ਉਹ ਵੀ ਚਰਜੀ ਹੁੰਦੇ ਹਨ ਹੈਰਾਨ ਹੁੰਦੇ ਹਨ ਰੀਜ ਹੀ ਨਾਰਨਾ ਹੋਰ ਜਿਹੜੇ ਰਾਜੇ ਹੈ ਲੋਕਾਂ ਦੇ ਮਾਲਕ ਉਹ ਵੀ ਖੁਸ਼ ਹੈ ਤੇ ਜਿਹੜਾ ਨਰਾਂ ਦਾ ਮਾਲਕ ਹੈ ਜਗਦੀਸ਼ਰ ਇਹ ਵੀ ਬੜਾ ਪ੍ਰਸੰਨ ਹੈ ਭਾਂਤ ਭਾਂਤ ਅਨੇਕ ਵਿੰਜਨ ਫਿਰ ਤਰ੍ਹਾਂ ਤਰ੍ਹਾਂ ਦੇ ਕਹਿੰਦੇ ਜਿਹੜੇ ਵਿੰਜਨ ਮੇਵੇ ਹਨ ਹੋਮੀਆਂ ਤੇ ਆਨ ਉਹਦੇ ਵਿੱਚ ਲਿਆ ਲਿਆ ਕੇ ਹਵਨ ਕੀਤੇ ਜਾਂਦੇ ਸੁੱਟੇ ਜਾਂਦੇ ਚਤੁਰ ਵੇਦ ਪੜਾ ਚਤੁਰ ਸਭ ਹਾਂ ਜਿਹੜੇ ਚਤੁਰ ਨੇ ਨਾ ਸਿਆਣੇ ਉਹ ਚਾਰੇ ਵੇਦਾਂ ਦੇ ਮੰਤਰਾਂ ਨੂੰ ਪੜ੍ਹਦੇ ਬਿਪ ਵਿਆਸ ਸਮਾਨ ਸਭ ਬਿਪ ਵਿਆਸ ਸਮਾਨ ਸਾਰੇ ਜਿਹੜੇ ਬ੍ਰਹਮਣ ਹੈ ਉਹ ਵਿਆਸ ਦੇ ਸਦਰਸ ਹੈ ਵਿਆਸ ਵਰਗੇ ਵਿਦਵਾਨ ਹਨ ਭਾਂਤ ਭਾਂਤ ਅਨੇਕ ਭੂਪਤ ਇਸ ਤਰ੍ਹਾਂ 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 ਦੇ ਅਨੇਕਾਂ ਜਿਹੜੇ ਰਾਜੇ ਹੈ ਦੇਤ ਦਾਨ ਅਨੰਤ ਉਹ ਆਪਣੇ ਵੱਲੋਂ ਕਹਿੰਦੇ ਬੇਅੰਤ ਬੇਅੰਤ ਦਾਨ ਦੇ ਰਹੇ ਭੂਮ ਭੂਰ ਉੱਠੀ ਜਯਤ ਹਾਂ ਫਿਰ ਧਰਤੀ ਦੇ ਉੱਪਰ ਪੂਰ ਕੇ ਬਹੁਤੀ ਜੈ ਜੈਕਾਰ ਦੀ ਜਿਹੜੀ ਧੁਨੀ ਹੈ ਜੈ ਜੈਕਾਰ ਦੀ ਆਵਾਜ਼ ਉੱਠੀ ਹੈ ਧੁਨ ਜਤਰ ਜੈਤ ਧੁਨ ਜਤਰ ਤਤਰ ਦੁਰੰਤ ਹਾਂ ਜਿੱਥੇ ਵੀ ਸੀ ਉੱਥੇ ਹੀ ਤੁਰੰਤ ਕੀ ਬਹੁਤੀ ਬੇਅੰਤੀ ਜੈ ਜੈਕਾਰ ਦੀ ਆਵਾਜ਼ ਧਰਤੀ ਤੇ ਉੱਠੀ ਹੈ ਜੀਤ ਜੀਤ ਮਵਾਸ ਆਸਨ ਹਾਂ ਇਸ ਤਰ੍ਹਾਂ ਕਹਿੰਦੇ ਜਦੋਂ ਰਾਸੂ ਜੰਗ ਸ਼ੁਰੂ ਕੀਤਾ ਗਿਆ ਜਿਹੜੇ ਆਕੀ ਰਾਜੇ ਸੀ ਉਹਨਾਂ ਦੇ ਆਸਨ ਕੀ ਅਸਥਾਨਾਂ ਨੂੰ ਜਿੱਤ ਜਿੱਤ ਕੇ ਜਾਣੀ ਆਸਨ ਦਾ ਅਰਥ ਅਸਥਾਨ ਜਿਹੜੇ ਆਕੀ ਅਸਥਾਨ ਸੀ ਉਹਨਾਂ ਨੂੰ ਜਿੱਤ ਜਿੱਤ ਕੇ ਅਰਬ ਖਰਬ ਛਨਾ ਰਾਕੀ ਥਾਵਾਂ ਨੂੰ ਸਥਾਨਾਂ ਨੂੰ ਜਿੱਤ ਜਿੱਤ ਕੇ ਜਿਹੜਾ ਅਰਬਾਂ ਖਰਬਾਂ ਰੁਪਈਆ ਸੀ ਉਹ ਕਹਿੰਦੇ ਉਹਨਾਂ ਤੋਂ ਖੋਹ ਲਿਆ ਗਿਆ ਹੈ ਟੀਕਾਕਾਰ ਨੇ ਆਸਨ ਦਾ ਅਰਥ ਹੀਰੇ ਕੀਤਾ ਹੈ
ਉਹ ਜਿੱਤ ਦਿਲ ਕੇ ਆਕੀਆਂ ਪਾਸੋਂ ਆਸਨ ਕੀਏ ਹੀਰੇ ਵਗੈਰਾ ਤੇ ਅਰਬ ਖਰਬ ਛਨਾਏ ਅਰਬਾਂ ਖਰਬਾਂ ਰੁਪਈਆ ਵੀ ਉਹਨਾਂ ਤੋਂ ਖੋਹ ਖਿਲ ਲਿਆ ਹੈ ਆਨ ਆਨ ਦੀਏ ਦਜਾਨਨ ਉਹ ਰੁਪਈਆ ਲਿਆ ਲੈ ਕੇ ਕਹਿੰਦੇ ਜਿਹੜੇ ਚੰਗੇ ਚੰਗੇ ਬ੍ਰਾਹਮਣ ਉਹਨਾਂ ਨੂੰ ਦਿੱਤਾ ਜਗ ਮੈਂ ਕੁਰਰਾਏ ਜਗ ਕਰਨ ਵਾਲਿਆਂ ਨੂੰ ਜਗ ਦੇ ਵਿੱਚ ਕੁਰਰਾਏ ਦਾ ਅਰਥ ਇੱਥੇ ਯੁਧਿਸ਼ਠਰ ਹੈ ਯੁਧਿਸ਼ਠਰ ਰਾਜਾ ਜੋ ਪੰਜੇ ਪਾਂਡਵਾਂ ਦਾ ਵੱਡਾ ਭਰਾ ਹੈ ਭਾਂਤ ਭਾਂਤ ਅਨੇਕ ਧੂਪ ਫਿਰ ਤਰ੍ਹਾਂ ਤਰ੍ਹਾਂ ਦੀ ਅਨੇਕਾਂ ਕਹਿੰਦੇ ਜਿਹੜੀਆਂ ਧੂਪ ਸੁਗੰਧੀਆਂ ਸੋ ਧੂਪੀਆ ਤੇ ਆਨ ਲਿਆ ਲਿਆ ਕੇ ਕਹਿੰਦੇ ਉਹਨਾਂ ਨੂੰ ਤੁਖਾਇਆ ਜਾ ਰਿਹਾ ਸੁਗੰਧੀਆਂ ਨੂੰ ਉਹਦੇ ਵਿੱਚ ਤੁਖਾਇਆ ਜਾ ਰਿਹਾ ਸੁਗੰਧੀਆਂ ਉਹ ਹਵਨ ਕੁੱਟ ਪਾਈਆਂ ਜਾ ਰਹੀਆਂ ਭਾਂਤ ਭਾਂਤ ਉੱਠੀ ਜੈ ਧੁਨ ਫਿਰ ਉਸ ਵੇਲੇ ਕਹਿੰਦੇ ਤਰ੍ਹਾਂ ਤਰ੍ਹਾਂ ਦੀ ਜੈ ਜੈਕਾਰ ਦੀ ਜਿਹੜੀ ਧੁਨੀ ਆਵਾਜ਼ ਹੈ ਉੱਠ ਖਰੋਤੀ ਜਤਰ ਤਤਰ ਦਿਸ਼ਾਨ ਜਿਹੜੀ ਵੀ ਜਿੱਥੇ ਵੀ ਕੋਈ ਦਿਸ਼ਾ ਸੀ ਜਿਸ ਤਰਫ਼ ਕੋਈ ਦਿਸ਼ਾ ਸੀ ਉਸੇ ਤਰਫ਼ ਹੀ ਉਸੇ ਦਿਸ਼ਾ ਵਿੱਚ ਹੀ ਯੁਧਿਸ਼ਠਰ ਦੀ ਜੈ ਜੈਕਾਰ ਦੀ ਜਿਹੜੀ ਆਵਾਜ਼ ਹੈ ਜੈ ਜੈਕਾਰ ਦੀ ਧੁਨੀ ਉੱਠੀ ਹੈ ਵੀ ਯੁਧਿਸ਼ਠਰ ਵੀ ਰਾਜ ਤੂੰ ਜਗ ਕਰਵਾ ਰਿਹਾ ਹੈ ਜਰਾ ਸਿੰਧ ਮਾਰ ਕੈ ਪੁਨ ਹੋ ਫੇਰ ਕਹਿੰਦੇ ਅਖੀਰੀ ਜਿਹੜਾ ਜਰਾ ਸਿੰਧ ਉਹਨੂੰ ਮਾਰ ਕੇ ਕੈਰਵਾ ਹੱਥ ਪਾ ਫੇਰ ਜਿਹੜੇ ਕੈਰੋਂ ਸੀ ਉਹਨਾਂ ਨੂੰ ਵੀ ਹੱਥ ਪਾਇਆ ਹੈ ਇਹ ਪਾਂਡਵਾਂ ਨੇ ਕੈਰਵਾਂ ਨੂੰ ਵੀ ਮਾਰਨਾ ਕੀਤਾ ਤੇ ਜਰਾ ਸਿੰਧ ਨੂੰ ਵੀ ਮਾਰਨਾ ਕੀਤਾ ਰਾਜ ਸੂਏ ਕੀਓ ਵੱਡੋ ਮਖ ਇਸ ਤਰ੍ਹਾਂ ਕਹਿੰਦੇ ਰਾਜ ਸੂ ਜਿਹੜਾ ਬੜਾ ਭਾਰੀ ਜੰਗ ਸੀ ਉਹ ਕੀਤਾ ਹੈ ਕਿਸ਼ਨ ਕੇ ਮਤ ਪਾਏ ਕ੍ਰਿਸ਼ਨ ਭਗਵਾਨ ਦੀ ਮਤ ਕੀ ਸਲਾਹ ਦੇ ਪਾਏ ਕੀ ਅਨੁਸਾਰੀ ਹੋ ਕੇ ਕ੍ਰਿਸ਼ਨ ਭਗਵਾਨ ਦੀ ਸਲਾਹ ਅਨੁਸਾਰ ਹੋ ਕੇ ਜਿਵੇਂ ਜਿਵੇਂ ਭਗਵਾਨ ਕ੍ਰਿਸ਼ਨ ਨੇ ਕੀਤਾ ਉਸੇ ਤਰ੍ਹਾਂ ਕਹਿੰਦੇ ਜਿਹੜਾ ਜਰਾ ਸਿੰਧ ਹੈ ਉਹਨੂੰ ਮਾਰ ਕੇ ਕੈਰਵਾਂ ਨੂੰ ਮਾਰ ਕੇ ਫਿਰ ਰਾਜਸੂ ਜਗ ਵੀ ਕੀਤਾ ਹੈ ਰਾਜਸੂ ਸੋ ਕਹਿ ਕਿਤੇ ਦਿਨ ਕੁਝ ਦਿਨ ਪੈਂਦੇ ਫਿਰ ਰਾਜਸੂ ਜਗ ਕੀਤਾ ਜੀਤ ਸਤਰ ਅਨੰਤ ਬੈਰੀਆਂ ਨੂੰ ਜਿੱਤ ਕੇ ਬਾਜ ਮੇਧ ਆਰੰਭ ਕੀਓ ਕਿਨੋ ਉਦੋਂ ਬਾਅਦ ਕਹਿੰਦੇ ਜਿਹੜਾ ਬਾਜ ਮੇਧ ਅਸਮੇਧ ਜਗ ਹੈ ਉਹ ਸ਼ੁਰੂ ਕਰ ਲਿਆ ਹੈ ਵੇਦ ਵਿਆਸ ਮਤੰਤ ਵੇਦ ਵਿਆਸ ਦੀ ਮਤੰਤ ਕੀ ਸਲਾਹ ਅਨੁਸਾਰ ਜਿਵੇਂ ਵੇਦ ਵਿਆਸ ਜੀ ਨੇ ਸਲਾਹ ਦਿੱਤੀ ਜਿਹੜਾ ਸਵੇਰ ਜਗ ਹੈ ਰਾਜਸੂ ਜਗ ਤੁਸੀਂ ਕਰ ਲਿਆ ਹੈ ਹੁਣ ਜਿਹੜਾ ਜਰਾ ਸਿੰਧ ਹੈ ਉਹਨੂੰ ਮਾਰ ਕੇ ਫਿਰ ਤੁਸੀਂ ਅਸਮੇਰ ਜਗ ਕਰੋ ਤੇ ਹੁਣ ਜਿਹੜਾ ਜਰਾ ਸਿੰਧ ਹੈ ਉਹ ਇੱਕ ਵਾਰੀ ਨੀ ਦੋ ਵਾਰੀ ਨੀ ਬੇਅੰਤ ਵਾਰੀ ਚੜ ਚੜ ਕੇ ਆਇਆ ਸੀ ਇਸ ਤਰ੍ਹਾਂ ਕ੍ਰਿਸ਼ਨ ਨੂੰ 17 ਵਾਰੀ ਇਹਨੇ ਹਾਰ ਦਿੱਤੀ ਸੀ ਜਰਾ ਸਿੰਧ ਨੇ ਮਗਧ ਦੇ ਰਾਜੇ ਨੇ ਫਿਰ ਕ੍ਰਿਸ਼ਨ ਕਹਿਣ ਲੱਗਿਆ ਵੀ ਜੇ ਤੁਸੀਂ ਅਸਮੇਧ ਜਗ ਕਰਨਾ ਇਹਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਤੇ ਪਹਿਲਾਂ ਜਰਾ ਸਿੰਧ ਨੂੰ ਮਾਰੋ ਪੰਜੇ ਪਾਂਡਵ ਕਹਿਣ ਲੱਗੇ ਵੀ ਭਗਵਾਨ ਤੂੰ ਹੀ ਸਲਾਹ ਦੇ ਕਹਿੰਦੇ ਆਪਾਂ ਲੜ ਤਾਂ ਸਕਦੇ ਨੀ ਜੰਗ ਤਾਂ ਉਹਦੇ ਨਾਲ ਸਾਹਮਣੇ ਹੋ ਕੇ ਕਰ ਨੀ ਸਕਦੇ ਬਲੀ ਹੈ ਤੇ ਆਪਾਂ ਕੋਈ ਛਲ ਫਰੇਬ ਨਾਲ ਉਹਨੂੰ ਮਾਰੀਏ ਮੁਕਾਈਏ ਕਹਿੰਦੇ ਵੀ ਕਿਵੇਂ ਮਾਰਿਆ ਜਾਏ ਕਹਿੰਦੇ ਚੋਰੀ ਜਾ ਕੇ ਨਾ ਲੁਕ ਛਿਪ ਕੇ ਉਹਦੀ ਰਾਜਧਾਨੀ ਵੀ ਜਾਇਆ ਜਾਵੇ ਤੇ ਲੁਕ ਛਿਪ ਕੇ ਜਿੱਥੇ ਉਹ ਮਹਿਲਾਂ ਵਿੱਚ ਰਹਿੰਦਾ ਹੈ ਰਹਿੰਦਾ ਉੱਥੇ ਜਾਇਆ ਜਾਵੇ ਵਾ ਫਿਰ ਕੋਈ ਸ਼ਸਤਰ ਨਾ ਚਲਾਇਆ ਜਾਵੇ ਸ਼ਸਤਰਾਂ ਤੋਂ ਬਿਨਾਂ ਹੀ ਕਹਿੰਦੇ ਘੋਲ ਘੂਲ ਹੋਵੇ ਆਪੋ ਵਿੱਚ ਇੱਕ ਦੂਸਰੇ ਦੇ ਥੱਪੜ ਮਾਰਨ ਘਸੁੰਨ ਮਾਰਨ ਕਹਿੰਦੇ ਇਹ
ਮਲ ਖਾੜਾ ਜਿਵੇਂ ਹੁੰਦਾ, ਮਲ ਘੁਲਦੇ ਭਿੜਦੇ ਹੁੰਦੇ, ਤੇ ਇਸ ਤਰ੍ਹਾਂ ਉਹਨੂੰ ਕਹਿੰਦੇ ਮਾਰ ਲਿਆ ਜਾਵੇ। ਬਾਕੀ ਸ਼ਾਸਤਰਾਂ ਨਾਲ ਆਪਾਂ ਜੇ ਮਾਰਨਾ ਚਾਹੀਏ, ਨਹੀਂ ਉਹਨੇ ਸ਼ਾਸਤਰ ਨਾਲ ਮਰਨਾ ਹੈ। ਇਹ ਪੰਜੇ ਪਾਂਡਵ ਕਹਿੰਦੇ ਮਾਰਾ ਵੀ ਭਗਵਾਨ ਤੁਸੀਂ ਹੁਣ ਸਾਡੇ ਨਾਲ ਚੱਲੋ, ਤੁਸੀਂ ਮਦਦ ਕਰੋ, ਫਿਰ ਉਹਨੂੰ ਮਾਰਾਂਗੇ, ਫਿਰ ਆਪਾਂ ਅਸਮੇਰ ਜਾਗ ਕਰ ਲਵਾਂਗੇ। ਤੇ ਭਗਵਾਨ ਕ੍ਰਿਸ਼ਨ ਜੀ ਇਹ ਪਾਂਡਵਾਂ ਦੇ ਆਖੇ ਲੱਗਦੇ ਸੀ, ਇਹਨਾਂ ਦਾ ਪੱਖ ਕਰਦੇ ਸੀ, ਕਹਿਣ ਵਾਲਾ ਨਹੀਂ। ਇਸ ਤਰ੍ਹਾਂ ਫਿਰ ਜਿਹੜਾ ਅਰਜਨ ਹੈ, ਭੀਮ ਸੈਨ ਹੈ, ਇਹ ਦੋਹਾਂ ਨੂੰ ਨਾਲ ਲੈ ਕੇ ਕ੍ਰਿਸ਼ਨ ਭਗਵਾਨ ਫਿਰ ਮਗਧ ਦੇਸ਼ ਦੇ ਇਲਾਕੇ ਵਿੱਚ ਚਲਿਆ ਗਿਆ। ਜਿਸ ਕਿਲੇ ਦੇ ਵਿੱਚ ਉਹ ਰਹਿੰਦਾ ਸੀ, ਫਿਰ ਇਹ ਦਰਵਾਜ਼ੇ ਤੇ ਕੋਈ ਉਤਰੇ ਹੋ ਜਾਂਦਾ ਜੰਤਰ ਜੰਤ ਕਰਕੇ ਲਾਇਆ ਹੋਇਆ ਸੀ, ਜਦੋਂ ਬਾਹਰਲਾ ਕੋਈ ਦੁਸ਼ਮਣ ਆਵੇ ਉਹ ਟਲ ਜਾ ਪੀ ਖੜਕ ਪੈਂਦਾ ਸੀ, ਤੇ ਪਤਾ ਚੱਲ ਜਾਂਦਾ ਸੀ ਵੀ ਕੋਈ ਬੈਰੀ ਆ ਗਿਆ ਹੈ। ਇਹ ਸਤਰਕ ਹੋ ਜਾਂਦਾ ਸੀ ਜਰਾ ਸਿੰਘ। ਫਿਰ ਇਹਨਾਂ ਨੇ ਕੀ ਕੀਤਾ ਹੈ, ਕਹਿੰਦੇ ਵੀ ਆਪਾਂ ਇਸ ਦਰਵਾਜ਼ੇ ਦੇ ਵਿੱਚ ਦੀ ਪ੍ਰਵੇਸ਼ ਨਹੀਂ ਹੋਣਾ, ਆਪਾਂ ਕੰਧ ਉੱਪਰ ਦੀ ਟੱਪ ਕੇ ਅੰਦਰ ਜਾਣਾ ਹੈ। ਉਹ ਪਿਛਲੇ ਤਰਫ ਦੀ ਜਗ੍ਹ ਕੰਧ ਟੱਪ ਕੇ ਅੰਦਰ ਚਲੇ ਗਏ ਤਿੰਨੇ। ਜਦੋਂ ਗਏ ਤੇ ਉਧਰ ਜਰਾ ਸਿੰਘ ਨੇ ਦੇਖਿਆ ਤੇ ਉਹ ਬ੍ਰਹਮਚਾਰੀ ਬਣੇ ਹੈ, ਜਿਵੇਂ ਬ੍ਰਹਮਚਾਰੀਆਂ ਦੇ ਬ੍ਰਾਹਮਣਾਂ ਨੇ ਕੱਪੜੇ ਪਾਏ ਹੁੰਦੇ ਨਾ, ਇਸ ਤਰ੍ਹਾਂ ਬਣੇ ਹੋਏ ਹੈ। ਤੇ ਹੱਥ ਉੱਥ ਜੇ ਦੇਖ ਕੇ ਜਰਾ ਸਿੰਘ ਪਛਾਣ ਗਿਆ, ਕਹਿੰਦਾ ਕਿ ਵੀ ਤੂੰ ਬ੍ਰਹਮਚਾਰੀ ਤਾਂ ਲੱਗਦੇ ਨੀ, ਤੁਹਾਡੇ ਜਿਹੜੇ ਹੱਥ ਆ ਉਹਨਾਂ ਤੇ ਅੱਟਣ ਪਏ ਹੋਏ ਹੈ, ਤੇ ਕਿਵੇਂ ਆਏ ਹੋ? ਕਹਿੰਦੇ ਤੈਨੂੰ ਮਾਰਨ ਆਏ ਹੈ, ਸਿੱਧੀ ਗੱਲ ਹੈ। ਜਿਵੇਂ ਮਰਜ਼ੀ ਕਰ ਲਾ, ਇੱਕ ਨਾਲ ਇੱਕ ਲੜੂਗਾ, ਜਾਂ ਮੇਰੇ ਨਾਲ ਲੜਪਾ, ਜਾਂ ਅਰਜਨ ਨਾਲ, ਜਾਂ ਭੀਮ ਸੈਨ ਨਾਲ, ਤਿੰਨ ਆਇਆ ਸੀ। ਫਿਰ ਜਰਾ ਸਿੰਘ ਕਹਿੰਦਾ ਤੇਰੇ ਨਾਲ ਕੀ ਹੈ, ਤੂੰ ਤਾਂ ਗੁਜਰਾ ਦਾ ਮੁੰਡਾ ਹੈ, 17 ਵੇਰੀ ਮੇਥੋਂ ਕਹਿੰਦੇ ਹਾਰੇ ਹੈ, ਤੇਰੇ ਗੁਜਰ ਨਾਲ ਕੀ ਲੜਨਾ, ਇੱਥੋਂ ਦਾ ਮੁਕਾਬਲੇ ਦਾ ਨਹੀਂ। ਅਰਜਨ ਨੂੰ ਮਖੌਲ ਕਰਕੇ ਕਹਿੰਦਾ ਉਹ ਤੂੰ ਤਾਂ ਖੁਸਰਾ ਰਿਹਾ 12 ਉਹ ਵਿਰਾਟ ਰਾਜ ਦੇ ਖੁਸਰਾ ਬਣ ਕੇ ਉੱਥੇ ਉਹ ਸਿਖਾਉਂਦਾ ਸੀ ਇਹ ਨਿਰਤਕਾਰੀ, ਕਹਿੰਦਾ ਅਰਜਨ ਹੈ ਤੂੰ ਤਾਂ ਇਹਨੂੰ ਖੁਸਰਾ, ਤੇਰੇ ਖੁਸਰੇ ਨਾਲ ਕੀ ਜੰਗ ਕਰਨਾ। ਕਹਿੰਦਾ ਭੀਮ ਸਿੰਘ ਪੌਣ ਪੁੱਤਰ ਹੈਗਾ, ਇਹ ਸ਼ਾਇਦ ਮਾੜਾ ਮੋਟਾ ਮੇਰਾ ਮੁਕਾਬਲਾ ਕਰ ਲੇ, ਪਰ ਇਹ ਮੇਰੇ ਅੱਗੇ ਨੀ ਇਹ ਨਹੀਂ ਖੜ ਸਕਣਾ ਹੈ, ਮੈਂ ਅੱਜ ਦੇ ਸਮੇਂ ਬਲੀ ਹਾਂ। ਭਗਵਾਨ ਨੂੰ ਕਹਿੰਦਾ ਵੀ ਤੈਨੂੰ ਐਸਾ ਨੀ ਕਰਨਾ ਚਾਹੀਦਾ ਸੀ, ਐ ਕੰਧ ਟੱਪ ਕੇ 420 ਨਾਲ ਲਿਆ। ਉਹ ਕਹਿੰਦੇ ਜਦੋਂ ਬੈਰੀ ਮਾਰਨਾ ਹੋਵੇ ਉਦੋਂ ਕਹਿੰਦੇ 100 ਢੰਗ ਤਰੀਕਾ ਵਰਿਆ, ਜਿਹਦੇ ਵਿੱਚ ਸਾਹਿਬ ਜਾਵੇ ਉਹੀ ਕਰਨਾ ਹੁੰਦਾ, ਇਹ ਰਾਜਨੀਤੀ ਦਾ ਇੱਕ ਪੱਖ ਹੈ। ਉਸ ਅਨੁਸਾਰ ਅਸੀਂ ਇਹ ਨੀਤੀ ਵਰਤੀ ਹੈ, ਤੈਨੂੰ ਦੱਸ ਦਿੱਤਾ ਵੀ ਆਏ ਤੈਨੂੰ ਮਾਰਨਾ, ਅਸੀਂ ਖੇਡਣਾ ਨੀ ਮਾਰ ਕੇ ਜਾਣਾ ਹੈ। ਕਹਿੰਦੇ ਚੰਗਾ ਵੀ ਤੇਰੇ ਨਾਲ ਨੀ ਤੇ ਇਹ ਅਰਜਨ ਨਾਲ ਨੀ, ਮੈਂ ਹਾਂ ਹੈਗਾ ਪੌਣ ਦਾ ਪੁੱਤਰ ਭੀਮ ਸੈਨ ਇਹਦੇ ਨਾਲ। ਕਹਿੰਦੇ ਆਪਾਂ ਬਿਨਾਂ ਸ਼ਾਸਤਰ ਤਾਂ ਘੋਲ ਕਰ ਲੈਂਦੇ ਹਾਂ ਸ਼ੁਰੂ, ਜਾਂ ਤਾਂ ਕਿਸਨਮੁਖੀ ਨਾਲ ਮੈਨੂੰ ਇਹ ਹਰਾ ਲਏਗਾ, ਜਾਂ ਮੈਂ ਇਹਨੂੰ ਕਿਸਨਮੁਖੀ ਨਾਲ ਹਰਾ ਲਵਾਂਗਾ। ਕਹਿੰਦੇ ਵੀ ਠੀਕ ਹੈ, ਫਿਰ ਘੋਲ ਜਿਹਾ ਸ਼ੁਰੂ ਹੋ ਗਿਆ ਇਹਨਾਂ ਦਾ, ਦੇ ਤੇਰੇ ਦੀ ਕਿਸਨਮੁਖੀ, ਕਿਤੇ ਉਹਨੂੰ ਸਿੱਟ ਲੈਂਦਾ ਤੇ ਕਿਤੇ ਉਹਨੂੰ ਸਿੱਟ ਲੈਂਦਾ ਹੈ। ਜਿਵੇਂ ਉਹ ਪਹਿਲਵਾਨ ਜੇ ਉਹ ਨਿਆਣਾ ਜਿਹਾ ਪਾਉਂਦੇ ਹੁੰਦੇ, ਲੱਤ ਚ ਲੱਤ ਜਿਹਾ ਉਡਾਉਂਦੇ ਹੁੰਦੇ, ਇਸ ਤਰ੍ਹਾਂ ਸਾਰਾ ਕੁਛ ਕਰਾ ਰਹੇ। ਅਖੀਰੀ ਕਹਿੰਦੇ ਜਿਹੜਾ ਭੀਮ ਸੈਨ ਹੈ ਉਹਨੂੰ ਕ੍ਰਿਸ਼ਨ ਭਗਵਾਨ ਜੀ ਨੇ ਇਸ਼ਾਰਾ ਜਿਹਾ ਕੀਤਾ ਵੀ ਭੀਮ ਸੈਨਾ ਤੂੰ ਪਾਉਣ ਦਾ ਪੁੱਤਰ ਹੈ, 28 ਦਿਨ ਹੋ ਗਏ ਹੈ, ਤੈਥੋਂ ਇਹ ਮਰਿਆ ਨੀ, ਮਰਦੇ ਇਹਨੂੰ।
ਉਹਨੇ ਸਿਰ ਜਾ ਮਾਰਤਾ, ਕਹਿੰਦਾ ਮੇਰੀ ਤਾਂ ਬਸ ਕਰਾਈ ਪਈ ਹੈ, ਤੂੰ ਕਹਿੰਦਾ ਮਾਰ ਦੇ, ਭਗਵਾਨ ਮੈਥੋਂ ਨਹੀਂ ਮਰਨਾ ਹੈ, ਕੋਈ ਯਤਨ ਕਰੋ ਢੰਗ ਕਰੋ। ਜੋ ਜਦੋਂ ਅੱਖ ਦੇ ਇਸ਼ਾਰੇ ਨਾਲ ਉਹਨੇ ਸਮਝਾ ਦਿੱਤਾ ਵੀ ਨਹੀਂ, ਮੈਂ ਤਾਂ ਉਹਨਾਂ ਮੇਰੇ ਹੱਥ ਖੜੇ ਹੈ, ਮੈਂ ਨਹੀਂ ਇਹਨੂੰ ਮਾਰ ਸਕਦਾ, ਨਹੀਂ ਨਹੀਂ ਜਿੱਤ ਸਕਦਾ। ਉਹ ਸਵੇਰ ਦਾ ਟਾਈਮ ਸੀ ਤੇ ਉਹ ਭਗਵਾਨ ਕ੍ਰਿਸ਼ਨ ਜੀ ਦਾਤਨ ਜੀ ਕਰੀ ਜਾ ਰਹੇ ਸੀ ਤੇ ਦਾਤਨ ਕਰਕੇ ਉਹਨਾਂ ਨੇ ਜਦੋਂ ਦਾਤਨ ਸਿੱਟਣੀ ਸੀ ਨਾ, ਉਹ ਭੀਮ ਸੈਨ ਨੂੰ ਅੱਧ ਵਿਚਾਲੇ ਜੇ ਪਾੜ ਕੇ ਸਿੱਟਤੀ, ਦਿਖਾਤੀ, ਯਾਨੀ ਇਸ਼ਾਰਾ ਕਰਦੇ ਵੀ ਦੋ ਹਿੱਸੇ ਕਰਦੇ ਵੀ, ਕਿਉਂਕਿ ਬਣਿਆ ਹੈ ਦੋ ਹਿੱਸਿਆਂ ਤੋਂ ਹੈ। ਉਹ ਦੋ ਇੱਕ ਫਲ ਦਿੱਤਾ ਗਿਆ ਸੀ, ਉਹ ਦੋ ਰਾਣੀਆਂ ਸੀ, ਦੋਵੇਂ ਰਾਜੇ ਨੂੰ ਪਿਆਰੀਆਂ ਸੀ, ਉਹਨੇ ਅੱਧਾ ਫਲ ਉਹਨੂੰ ਦਿੱਤਾ ਸੀ, ਅੱਧਾ ਉਹਨੂੰ ਦੇ ਦਿੱਤਾ ਸੀ, ਅਮਰ ਫਲ ਜਾ। ਫਿਰ ਅੱਧਾ ਹਿੱਸਾ ਇੱਕ ਨੂੰ ਜੰਮਿਆ ਸੀ, ਅੱਧਾ ਇੱਕ ਨੂੰ ਸੀ। ਜਦੋਂ ਬਾਹਰ ਸਿੱਟਿਆ ਆਏ ਸੀ, ਇੱਕ ਜਰਾ ਨਾਮ ਦੀ ਰਾਕਸ਼ਣੀ ਸੀ, ਉਹਨੇ ਦੇਖ ਕੇ ਉਹ ਦੋਵੇਂ ਹਿੱਸੇ ਜੇ ਜੋੜ ਤੇ ਜਾਨ ਪੈ ਗਈ, ਉਹ ਲੱਗਿਆ ਰੋਣ। ਤੇ ਫਿਰ ਜਦੋਂ ਪਤਾ ਲੱਗਿਆ ਵੀ ਉਹ ਜਿਉਂਦਾ ਹੋ ਗਿਆ ਹੈ, ਫਿਰ ਜਿਹੜਾ ਜਰਾ ਸਿੰਘ ਦਾ ਪਿਓ ਸੀ ਉਹਨੇ ਉਹਨੂੰ ਘਰੇ ਲਿਆਂਦਾ, ਬੱਚੇ ਨੂੰ ਚੁੱਕ ਕੇ ਵੀ ਪੁੱਛਿਆ ਵੀ ਇਹ ਤੂੰ ਕਿਵੇਂ ਰਾਕਸ਼ਣੀ ਇਹਨੂੰ ਜਿਉਂਦਾ ਕਰਤਾ? ਕਹਿੰਦੇ ਵੀ ਮੈਂ ਤਾਂ ਰਾਜਾ ਨਾ, ਇਹ ਦੋ ਹਿੱਸੇ ਅੱਡੋ ਅੱਡੀ ਪਏ ਸੀ, ਮੈਂ ਚੱਕ ਇਕੱਠੇ ਕਰਤੇ, ਜਾਨ ਪੈ ਗਈ, ਇਹ ਰੋਣ ਲੱਗ ਪਿਆ ਵੀ ਇਹਦਾ ਨਾਂ ਰੱਖੋ, ਕੋਈ ਕਹੇ ਯਾਰ ਰੱਖੋ, ਕੋਈ ਕਹੇ ਹੋਰ ਰੱਖੋ। ਕਹਿੰਦੇ ਨਹੀਂ ਵੀ ਜਿਹਨੇ ਆਪੋ ਵਿੱਚ ਹੀ ਇਹ ਦੋਵਾਂ ਨੂੰ ਜੋੜਿਆ ਹੈ ਨਾ, ਆ ਸੰਧ ਕੀਤਾ, ਜੋੜ ਕੀਤਾ ਹੈ, ਉਹਦੇ ਨਾਂ ਤੇ ਜਰਾ ਰਾਕਸ਼ਣੀ ਦਾ ਨਾਮ ਸੀ, ਸੰਧ ਨਾਲ ਜੋੜਨ ਦਾ। ਕਹਿੰਦੇ ਇਹਨੇ ਆਪੋ ਵਿੱਚ ਹੀ ਦੋਹਾਂ ਨੂੰ ਜੋੜਿਆ, ਨੂੰ ਦੋਹਾਂ ਹਿੱਸਿਆਂ ਨੂੰ ਜੋੜਿਆ, ਇਸ ਕਰਕੇ ਇਸ ਰਾਕਸ਼ਣੀ ਦੇ ਨਾਂ ਤੇ ਇਹਦਾ ਨਾਂ ਰੱਖਿਆ ਜਾ ਕੇ ਜਰਾ ਸੰਧ। ਫਿਰ ਜਰਾ ਸੰਧਨੀ ਨੇ ਇਹਨਾਂ ਨੂੰ ਜੋੜਿਆ, ਇਹਨੇ ਇਹ ਬੱਚੇ ਨੂੰ ਜਿਉਂਦਾ ਕਰਵਾਇਆ ਹੈ, ਇਸ ਕਰਕੇ ਇਹਦਾ ਨਾਂ ਜਰਾ ਸਿੰਧ। ਫਿਰ ਉਹ ਭੀਮ ਸੈਨ ਨੂੰ ਦਾਤਨ ਜੀ ਪਾੜ ਕੇ ਦਿਖਾਇਆ ਵੀ ਇਹ ਦੋ ਹਿੱਸਿਆਂ ਤੋਂ ਬਣਿਆ ਹੋਇਆ ਹੈ, ਇਸ ਤਰ੍ਹਾਂ ਕਹਿੰਦੇ ਲੱਤ ਉੱਪਰ ਲੱਤ ਰੱਖ ਕੇ ਤੇ ਦੂਜੇ ਹੱਥਾਂ ਨਾਲ ਫੜ ਕੇ ਤਾਂ ਖਿੱਚਦੇ ਪਹਾੜ ਦੇ ਵਿੱਚੋਂ। ਉਹ ਫਿਰ ਸਮਝ ਗਿਆ ਇਸ਼ਾਰਾ, ਤਾਂ ਫਿਰ ਇਸ ਤਰ੍ਹਾਂ ਹੀ ਉਹ ਭੀਮ ਸੈਨ ਨੇ ਕੀਤਾ, ਜਦੋਂ ਲੱਤ ਵਿੱਚ ਲੱਤ ਜੀ ਫੜਾ ਕੇ ਥੱਲੇ ਸਿੱਟ ਲਿਆ ਇਹਨੂੰ, ਇੱਕ ਲੱਤ ਜੀ ਉੱਤੇ ਰੱਖ ਲਈ ਦੇ ਲੱਤ ਦੇ, ਦੂਜੇ ਹੱਥਾਂ ਨਾਲ ਫੜ ਕੇ ਦੂਜੀ ਲੱਤ ਤਾਂ ਨੂੰ ਚੁੱਕਦੀ, ਉਹ ਜੋੜ ਜਿਹਾ ਖੁੱਲ ਗਿਆ ਤੇ ਜਰਾ ਸਿੰਘ ਹੁਣੀ ਬਸ ਸਮਾਪਤ ਹੋ ਗਏ। ਇਸ ਤਰ੍ਹਾਂ ਕਹਿੰਦੇ ਜਿਹੜਾ ਇਹ ਰਾਸ਼ਤੂ ਜਗ ਜਿਹੜਾ ਪਹਿਲਾਂ ਕਰ ਲਿਆ ਤੇ ਉਦੋਂ ਬਾਅਦ ਫਿਰ ਜਿਹੜਾ ਬਾਜ ਮੇਰ ਹੈ ਉਹ ਅਸਮੇਰ ਜਗ ਹੈ, ਉਹ ਵੇਦ ਵਿਆਸ ਦੀ ਸਲਾਹ ਅਨੁਸਾਰ ਸ਼ੁਰੂ ਕੀਤਾ ਸੀ। ਇਹ ਪਹਿਲਾ ਰਾਸ਼ਟਰ ਜਗ ਦਾ ਪ੍ਰਸੰਗ ਇੱਥੇ ਸਮਾਪਤ ਹੋ ਗਿਆ। ਇਸੇ ਤਰ੍ਹਾਂ ਜਿਵੇਂ ਉਹ ਸਮੇਰ ਜਗ ਕਰਨ ਸਮੇਂ ਚਿੱਟੇ ਰੰਗ ਦਾ ਜਿਹੜਾ ਘੋੜਾ ਕਾਲੇ ਕੰਨਾਂ ਵਾਲਾ ਹੈ, ਇਹਨੀ ਸੋਨੇ ਰੰਗੀ ਲੰਮੀ ਸਾਰੀ ਪੂਛ ਸੀ, ਉਹਨੂੰ ਜਿਵੇਂ ਉਹ ਫਿਰ ਮਾਰਿਆ, ਉਹਦੇ ਰਾਹੀਂ ਸਮੇਰ ਜਗ ਕੀਤਾ ਡਾਇਰੈਕਟਰ ਨੇ। ਇਹਦਾ ਪ੍ਰਸੰਗ ਅੱਗੇ ਉਹ ਗੁਰੂ ਕਲਗੀਧਰ ਜੀ ਨੇ ਇਸੇ ਰਿਵਾਜ ਛੰਦ ਵਿੱਚ ਹੀ ਲਿਖਿਆ ਹੈ, ਉਹ ਆਪਾਂ ਕੱਲ ਦੇ ਦੀਵਾਨ ਵਿੱਚ ਪ੍ਰਾਰੰਭ ਕਰ ਲਾਂਗੇ, ਕਿਉਂਕਿ ਇਹ ਵੀ ਪ੍ਰਸੰਗ ਵੀ ਥੋੜਾ ਜਿਹਾ ਜ਼ਿਆਦਾ ਹੀ ਹੈ, ਕੱਲ ਦੇ ਦੀਵਾਨ ਵਿੱਚ ਹੀ ਇਹ ਪੂਰਾ ਹੋ ਜਾਏਗਾ। ਜਿਵੇਂ ਸਵੇਰ ਜਗ ਕੀਤਾ, ਇਹ ਰਾਜਸੂ ਜਗ ਦਾ ਜਿਹੜਾ ਇੱਥੇ ਪ੍ਰਸੰਗ ਹੈ ਸਮਾਪਤ ਹੋ ਗਿਆ ਹੈ। ਇੱਥੇ ਹੀ ਆਪਾਂ ਸਮਾਪਤੀ ਕਰਕੇ
ਸਤਰ ਤੋਂ ਬਾਅਦ ਅਰਦਾਸ ਵੀ ਜੁੜ ਗਏ ਜੀ। ਰਾਜ ਸੂਸੋ ਕੈ ਕਿਤੇ ਦਿਨ ਜੀਤ ਸਤਰ ਅਨੰਤ ਬਾਜ ਮੇਦ ਆਰੰਭ ਕੀਨੋ ਵੇਦ ਵਿਆਸ ਮਤੰਤ ਪ੍ਰਥਮ ਜਗ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਚਿਤ ਹੈ ਪਾਰ ਬ੍ਰਹਮ ਅਵਨਾਸੀ ਅਗਨਾਸ ਇਹ ਪੂਰਨ ਹੈ ਸਰਬ ਮੈਂ ਦੁਖ ਪੰਜਨ ਗੁਣ ਤਾਸ ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਤੇ ਹੇ ਗੋਵਿੰਦ ਹੇ ਗੁਣ ਨਿਧਾਨ ਜਾਂ ਕੇ ਸਦਾ ਵਿਵੇਕ ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ ਹਾਰ ਹੇ ਸੰਤਾਂ ਕੈ ਸਦਾ ਸੰਗ ਨਿਦਾਰਾਦਾਰ ਹੇ ਠਾਕੁਰ ਹਾਂ ਦਾਸ ਰੋ ਮੈਂ ਨਿਰਗੁਣ ਗੁਣ ਨਹੀਂ ਕੋਈ ਨਾਨਕ ਦੀ ਜੈ ਨਾਮ ਦਾਨ ਰੱਖੋ ਹੀ ਐ ਪਰੋਇ ਆਏ ਪ੍ਰਭ ਸ਼ਰਨਾਂਗਤੀ ਕਿਰਪਾ ਨਿਰ ਦਿਆਲ ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸਰਦਾ ਕਰ ਸੇਵੰਦੇ ਰੁਪਾਰੇ ਉਤਾਰਨ ਹਾਰ ਜੋ ਸਰਦਾ ਕਰ ਸੇਵੰਦੇ